ਅੱਜ ਕਿੱਥੇ ਆਏ ਆਪਾਂ? ਅੱਜ ਬਹੁਤ ਖਾਸ ਜਗ੍ਹਾ ਆਏ ਹਾਂ, ਸਭ ਤੋਂ ਪੁਰਾਣਾ ਪੰਜਾਬੀ ਰੈਸਟੋਰੈਂਟ ਯੂਕੇ ਦੇ ਵਿੱਚ ਲਿਖਿਆ ਵੀ ਹੈ, ਦ ਯੂਕੇ ਓਲਡੈਸਟ ਪੰਜਾਬੀ ਰੈਸਟੋਰੈਂਟ ਐਸਟੈਬਲਿਸ਼ 1946 47 ਦੀ ਪਾਰਟੀਸ਼ਨ ਤੋਂ ਵੀ ਪਹਿਲਾਂ ਆਇਆ ਪੰਜਾਬ ਯੂਕੇ ਓਲਡੈਸਟ ਪੰਜਾਬੀ ਰੈਸਟੋਰੈਂਟ। ਦੇਖੋ ਆਹ ਦੇਖੋ ਹਜੇ ਵੀ ਆਹ ਜਗ੍ਹਾ 'ਤੇ ਹੈਗਾ ਆ, ਇੱਥੇ ਲਿਖਿਆ ਵੀ ਹੈਗਾ ਯੂਕੇ ਵਿਨਰ ਰੈਸਟੋਰੈਂਟ ਆਫ ਦੀ ਇਅਰ 2022 1922 ਟ੍ਰਿਪ ਐਡਵਾਈਜ਼ਰ ਨੇ ਯੂਕੇ ਵਿਨਰ ਬਣਿਆ। ਫਿਰ ਇਹ ਜਿੱਦਾਂ ਬਣਿਆ ਸਾਡਾ ਪੰਜਾਬ ਪਿਛਲੇ ਸਾਲ ਦੀ ਗੱਲ ਹੈ। ਸਹੀ ਗੱਲ ਹੈ, ਆਹ ਸਾਡਾ ਪੰਜਾਬ ਦਾ ਰੈਸਟੋਰੈਂਟ ਬੱਲੇ ਨਹੀਂ ਬੱਲੇ ਪੰਜਾਬ ਮੈਨਿਊ 'ਚ ਕੀ ਲਿਖਿਆ ਹੋਇਆ? ਲੱਗਦਾ ਟਿਪੀਕਲ ਪੰਜਾਬੀ ਖਾਣੇ ਹੋਣੇ ਆਪਣੇ, ਜਿਹੜੇ ਹੈ ਤੜਕਾ ਦਾਲ ਮੈਂ ਲਿਖਿਆ, ਗ੍ਰੈਂਡ ਮਾਸ ਕਾਲੀ ਦਾਲ, ਸਾਗ ਪਨੀਰ ਵੀ ਲਿਖਿਆ, ਦਾਲ ਮੱਖਣੀ, ਪੰਜਾਬੀ ਬ੍ਰੈਡ, ਕੋਫਤੇ ਵੀ ਹੈਗੇ ਆ, ਕੋਫਤੇ ਵੀ ਹੈਗੇ ਆ। ਲੱਗਦਾ ਪੰਜਾਬੀ ਸਟਾਈਲ ਖਾਣੇ। ਦੇਖੋ ਵੋਕ ਇਨ ਗੈਸਟਸ ਹੈਗੇ, ਇੱਥੇ ਰੈਜ਼ਰਵੇਸ਼ਨ ਹੁੰਦੀਆਂ ਨਹੀਂ ਹੈਗੀਆਂ, ਆ ਕੇ ਇੱਥੇ ਦੇਖੋ। ਅੰਮ੍ਰਿਤਸਰੀ ਫਿਸ਼ ਵੀ ਹੈਗੀ ਹੈ। ਅੱਛਾ, ਅੰਮ੍ਰਿਤਸਰੀ ਫਿਸ਼ ਵੀ ਹੈਗੀ ਹੈ, ਵਾਹ ਵੀ ਵਾਹ। ਆਹ ਦੇਖੋ ਪਾਰਟੀਸ਼ਨ ਤੋਂ ਇੱਕ ਸਾਲ ਪਹਿਲਾਂ ਦਾ ਬਣਿਆ ਆਪਣੇ ਪੰਜਾਬੀ। ਦੇਖੋ ਕਿੱਥੇ ਕਿੱਥੇ ਪਹੁੰਚਦੇ ਆ, ਕਿੱਥੇ ਕਿੱਥੇ ਪਹੁੰਚ ਗਏ, ਸਾਰੇ ਪਾਸੇ ਸਟੱਡੀ ਕੀਤਾ। ਹਾਂ, ਚੰਗਾ ਦੇਖਿਆ ਕੀ ਕੀ ਲੈ ਸਕਦੇ, ਬਹੁਤ ਕੁਛ ਇਹਨਾਂ ਦੇ, ਜਾ ਕੇ ਅੰਦਰ ਦੇਖੀਏ ਕੀ ਹੈਗਾ। ਅੰਦਰ ਤਾਂ ਬਹੁਤ ਕੁਛ ਹੈ, ਵਧੀਆ ਹੈ, ਡੈਕੋਰੇਸ਼ਨ ਕਾਫੀ ਵਧੀਆ, ਲਾਈਟਿੰਗ ਸਾਰਾ ਕੁਛ ਵਧੀਆ। ਇੱਥੇ ਮੈਨਿਊ ਵੀ 1946 ਦਾ ਲਿਖਿਆ ਆ, ਉੱਤੇ ਮੈਨਿਊ ਦੇਖ ਕਿੱਦਾਂ ਲੱਗਿਆ, ਵਧੀਆ ਲੱਗਦਾ ਦੇਖਣ ਨੂੰ, ਬਾਹਰੋਂ ਨਹੀਂ ਲੱਗਦਾ ਇੰਨਾ ਵੱਡਾ ਹੋਊਗਾ, ਪਿੱਛੇ ਕਾਫੀ ਜਗ੍ਹਾ ਪਿੱਛੇ ਨੂੰ ਅੰਦਰ ਆ ਗਏ, ਵਿੱਚ ਆ ਕੇ ਬਹੁਤ ਕੁਛ ਹੈ, ਅੰਦਰ ਆ ਕੇ ਪਤਾ ਲੱਗਦਾ ਕਿੰਨਾ ਵੱਡਾ ਹੈਗਾ। ਸਾਡੇ ਉੱਤੇ ਕਮਰਾ ਹੈਗਾ ਕਿਉਂਕਿ ਮੂਹਰੇ ਤੋਂ ਕਾਫੀ ਸਾਰਾ ਤੁਸੀਂ ਜਿੱਦਾਂ ਸਿਲੈਕਸ਼ਨ ਲੈਮ ਦੀਆਂ ਵੀ ਕਿੰਨੀਆਂ ਕਰੀਆਂ ਆ, ਚਿਕਨ ਬਹੁਤ ਕੁਛ ਜੇ ਦੇਖੀਏ, ਕੋਰਮਾ ਮਦਰਾਸ ਕੜਾਈ ਚਿਕਨ, ਫਿਰ ਫ੍ਰੇਜ਼ੀ ਬਟਰ ਚਿਕਨ, ਫਿਰ ਆਪਣੇ ਵੈਜੀਟੇਬਲ ਤੜਕਾ ਦਾਲ, ਕਾੜੀ ਦਾ ਸਾਗ, ਪਨੀਰ ਸਾਗ, ਬੈਂਗਣ। ਮੈਂ ਦੇਖਦੀ ਸੀ ਇੱਥੇ ਲਿਖਿਆ, ਇਹਦੇ ਇੱਥੇ ਲਿਖਿਆ ਵੈਜੀਟੇਬਲ ਕੋਫਤਾ, ਦੇ ਭਰਾ ਵੱਡਾ ਸਾਰਾ ਨਾਂ ਕੀ ਲਿਖਿਆ, ਸਪਾਈਸੀ ਕੀ ਲੰਬਾ ਸੀ ਕੈਲੀਫੋਰਨੀਆ ਐਕਸਪੀਰੀਅੰਸ, ਇਹ ਮੈਰੀ ਪੌਪਿੰਸ ਦੀ ਫਿਲਮ ਚੋ ਡਾਇਲੋਗ ਹੈ। ਅੱਛਾ, ਉਹ ਤੇ ਲਿਆ, ਮੈਂ ਕਹਾਂ ਇੰਨਾ ਲੰਬਾ ਕੀ ਲਿਖਿਆ ਹੈ, ਕਾਫੀ ਕੁਛ ਹੁਣ ਚੂਜ਼ ਕਰਨਾ ਪੈਣਾ, ਸਿਲੈਕਟ ਕਰ ਲਈਏ ਕਿਉਂਕਿ ਇੱਥੇ ਦਿਸਦਾ ਤਾਂ ਬਹੁਤ ਕੁਛ ਹੈ, ਕਿੰਨਾ ਬੰਦਾ ਖਾਊਗਾ। ਇੱਥੇ ਫੋਟੋ ਵੀ ਦਿੱਤੀ, ਲੱਗਦਾ ਓਰੀਜਨਲ ਮੈਨੂੰ ਲੱਗਦਾ ਓਨਰ ਸੀਗਾ, ਇਹਨੇ ਸ਼ੁਰੂ ਕੀਤਾ। ਕਈ ਵਾਰੀ ਕੈਪਚਰ ਕਰਨ ਔਖਾ ਹੁੰਦਾ ਕਿਉਂਕਿ ਲਾਈਟ ਜਦੋਂ ਪੈਂਦੀ ਹੈਗੀ ਆ ਅੱਖਰ ਨਹੀਂ ਦਿਸਦੇ, ਉਮੀਦ ਆ ਕਿ ਵੀਡੀਓ ਦੇ ਵਿੱਚ ਦਿਸ ਪਊਗਾ। ਇੱਥੇ ਨਾ ਹੋਰ ਬਾਹਰ ਹੋ ਗਿਆ ਆ, ਉੱਥੇ ਮੈਨਿਊ ਅਤੇ ਹੋਰ ਵੀ ਇੰਟਰਸਟਿੰਗ ਚੀਜ਼ਾਂ ਲਿਖੀਆਂ, ਦਾਰਾ ਸਿੰਘ ਅਤੇ ਪਾਲਕ ਪਕੌੜੇ, ਗੁੱਸੇਦਾਰ ਪਨੀਰ, ਫਿਰ ਬੇਵਕੂਫ ਬਣਾਉਣੇ ਵਾਲਾ ਮੁਰਗਾ, ਅਚਾਰੀ ਬੱਕਰਾ, ਦਾਲ ਮੱਖਣੀ, ਕਤਲੰਮਾ, ਕਤਲੰਮਾ ਵੀ ਇੱਥੇ ਕਤਲੰਮਾ ਜ਼ਿਆਦਾ ਲੋਕਾਂ ਨੂੰ ਪਤਾ ਨਹੀਂ ਹੋਣਾ, ਇੰਡੀਆ ਦੀ ਸਾਈਡ 'ਤੇ ਪਾਕਿਸਤਾਨ ਦੀ ਸਾਈਡ 'ਤੇ ਕਾਫੀ ਮਸ਼ਹੂਰ ਆ, ਅਸੀਂ ਅੰਮ੍ਰਿਤਸਰ ਮਿਲ ਜਾਂਦਾ ਇੱਕ ਦੋ ਜਗ੍ਹਾ ਵੀ ਕਤਲੰਮਾ ਬਣਦੇ ਆ, ਹੋਰ ਹੈਗਾ ਡਾਬੀ ਜੀ ਦਾ ਪੁਲਾਓ, ਪਹਿਲਵਾਨ ਅਜੀਤ ਸਿੰਘ ਦੇ ਕੋਫਤੇ, ਅਜੀਤ ਸਿੰਘ ਦੇ ਕੋਫਤੇ, ਪਹਿਲਵਾਨੀ ਵੀ ਹੋ ਰਹੀ ਇੱਥੇ, ਕਹਿੰਦੇ ਪਹਿਲਵਾਨ ਅਜੀਤ ਸਿੰਘ ਦੇ ਕੋਫਤੇ ਵੀ ਹੈਗੇ, ਉਹ ਤੋ ਵੀ ਹੈਗੇ ਆ, ਉਹ ਫਿਰ ਮੈਨਿਊ ਆਰਡਰ ਰੱਖਿਆ ਇਹਨਾਂ ਨੇ, ਪੁੱਛਣਾ ਪੈਣਾ ਹੈ ਤਾਂ। ਹਾਂ, ਲਿਖਿਆ ਈਵਨਿੰਗਸ 'ਤੇ ਕਰਦੇ ਆ, ਨਵੰਬਰ ਨਵੰਬਰ ਤੱਕ ਫ੍ਰੀ ਦਾ ਮੈਨਿਊ ਆ, ਇਹ 93 ਮੰਡੇ ਅਕਤੂਬਰ 1-8-15 ਸੱਤ ਤੋਂ 7:30 ਮੈਨਿਊ। ਅੱਛਾ, ਉਦੋਂ ਦਾ ਬਣਾਇਆ, ਉਹ ਸਪੈਸ਼ਲ ਡੇ ਲਈ ਸੀਗਾ, ਮੈਨੂੰ ਲੱਗਦਾ ਸ਼ਾਇਦ ਕੋਈ ਓਕੇਜ਼ਨ ਹੋਊਗਾ, ਓਕੇਜ਼ਨ ਹੋਊਗਾ ਤਾਂ ਬਣਾਇਆ ਸੀਗਾ। ਦਾਰਾ ਸਿੰਘ
ਦੇ ਪਾਲਕ ਪਕੌੜੇ ਉਹ ਮੇਰੇ ਦਿਲ ਦਾ ਬੋਲ ਲੈਣੇ ਸੀ ਅੱਜ ਮੈਨੂੰ ਲੱਗਦਾ ਦਾਰਾ ਸਿੰਘ ਪਾਲਕ ਦੇ ਪਕੌੜੇ ਦਾ ਸ਼ੌਕੀਨ ਸ਼ੌਕੀਨ ਸੀ ਦਾਰਾ ਸਿੰਘ ਦਾ ਨਾਮ ਵਰਤਿਆ ਦਾਰਾ ਸਿੰਘ ਆਪਣੇ ਖਾਸ ਪੰਜਾਬੀ ਸੀਗੇ ਅਸੀਂ ਖਾਣਾ ਹੁਣ ਆ ਗਿਆ ਸਾਗ ਚਿਕਨ ਅਸੀਂ ਪਾ ਲਿਆ ਰੋਟੀਆਂ ਆ ਗਈਆਂ ਬੱਚੇ ਤਾਂ ਅਸੀਂ ਖੁਸ਼ ਹਾਂ ਪੰਜਾਬੀ ਖਾਣੇ ਪੰਜਾਬੀ ਸਾਗ ਜਿਹੜੇ ਆਪਣੇ ਘਰੇ ਬਣਾਏ ਹੁੰਦੇ ਆ ਪੰਜਾਬੀ ਸਟਾਈਲ ਆ ਉਹ ਥੋੜਾ ਜ਼ਿਆਦਾ ਘੁਲਿਆ ਹੁੰਦਾ ਅਸੀਂ ਕਰਦੇ ਇੰਜੋਏ ਕਿਉਂਕਿ ਖਾਣਾ ਠੰਡਾ ਹੋਈ ਜਾਂਦਾ ਇਹ ਤਾਂ ਮੈਨੂੰ ਲੱਗਦਾ ਮੈਂ ਖਾ ਲਿਆ ਜੋ ਮਕਾਉਣਾ ਸੀ ਨਾ ਸਾਗ ਦੇ ਰਿਵਿਊ ਦੇ ਤੇ ਤੁਹਾਡਾ ਚਿਕਨ ਕਿੱਦਾਂ ਬਹੁਤ ਵਧੀਆ ਬਹੁਤ ਬੜਾ ਵਧੀਆ ਚਿਕਨ ਦੇਖੋ ਆ ਰੰਗ ਦੇਖੋ ਤਾਂ ਅਸੀਂ ਚਿਕਨ ਦੀ ਅਸੀਂ ਕਿਉਂਕਿ ਲੰਡਨ ਚ ਹਾਂ ਇਹ ਬਹੁਤ ਤਰੀਕੇ ਉਸ ਸਟਾਈਲ ਦਾ ਬਣਾਉਣਾ ਕਿ ਟੂਰਿਸਟ ਜ਼ਿਆਦਾ ਹੁੰਦੇ ਸੀ ਪਰ ਨਹੀਂ ਮੈਂ ਵਧੀਆ ਬਣਾਇਆ ਜਿਹੜਾ ਅਸੀਂ ਪੰਜਾਬੀ ਖਾਂਦੇ ਹਾਂ ਉਸ ਤਰ੍ਹਾਂ ਸਟਾਈਲ ਜਿਹੜਾ ਬਣਾਇਆ ਵਧੀਆ ਲੱਗਦਾ ਇੱਥੇ ਆਓ ਫੱਟੇ ਚੱਕੋ ਚਿਕਨ ਦੇ ਨਾਲ ਖਾਣਾ ਵੀ ਵਧੀਆ ਸੀ ਤਾਂ ਪ੍ਰਾਈਸ ਵੀ ਲੰਡਨ ਦੇ ਹਿਸਾਬ ਨਾਲ ਠੀਕ ਹੈ ਬਹੁਤ ਵਧੀਆ ਹੈ ਦੇਖੋ ਡਬਲ ਫਰੰਟੇਜ ਦੀ ਸ਼ੋਪ ਆ ਰੈਸਟੋਰੈਂਟ ਇਹਨਾਂ ਦੀ ਪੰਜਾਬ ਰੈਸਟੋਰੈਂਟ ਇੱਥੇ ਬਾਰ ਵੀ ਹੈਗੀ ਅੰਦਰ ਜਦੋਂ ਉਹ ਐਂਟਰੀ ਕਰਦੇ ਆ ਉਦੋਂ ਹੈਗਾ ਹੈ ਦੋ ਬਾਰ ਹੈ ਵੈਸੇ ਇਹ ਵੈਸੇ ਸਭ ਤੋਂ ਪੁਰਾਣਾ ਪੰਜਾਬੀ ਰੈਸਟੋਰੈਂਟ ਤੁਸੀਂ ਕਹਿ ਸਕਦੇ ਪਰ ਇੱਕ ਇਹ ਤੋਂ ਪੁਰਾਣਾ ਇੰਡੀਅਨ ਰੈਸਟੋਰੈਂਟ ਵੀ ਹੈਗਾ ਆ ਲੰਡਨ ਦੇ ਵਿੱਚ ਵੀਰਾ ਸਵਾਮੀ ਪਿਕਡੀਲੀ ਸਰਕਸ ਤੇ 1922-1923 ਦੇ ਵਿੱਚ ਬਣਿਆ ਸੀਗਾ ਪਰ ਉਹ ਫਿਰ ਅੰਗਰੇਜ਼ ਦੇ ਨਾਲ ਬਣਿਆ ਸੀਗਾ ਬਣਾਇਆ ਸੀਗਾ ਠੀਕ ਠੀਕ ਉਹ ਹੈਗਾ ਪਿਕਡੀਲੀ ਸਰਕਸ ਜਿੱਥੇ ਸਾਡਾ ਰਮਤਾ ਫਿਰਦਾ ਹੁੰਦਾ ਸੀਗਾ ਮੇਮਾ ਲੱਭਦਾ ਰਮਤਾ ਸਾਡਾ ਲੱਭਦਾ ਮੇਮਾ ਇੱਥੇ ਮਸ਼ਹੂਰ ਸੀਗੇ ਉਹਦੇ ਗਾਣੇ ਰਮਤਾ ਅਫਰੀਕਾ ਵੀ ਗਿਆ ਪੰਜਾਬ ਰੈਸਟੋਰੈਂਟ ਖਾਣਾ ਖਾਂਦੇ ਸਹੀ ਗੱਲ ਹੈ ਖਾਣਾ ਖਾਂਦੇ ਰਹੋ ਮਿਲਦੇ ਅਗਲੇ